ਤੇ ਹਾਂਜੀ ਦੋਸਤੋ, ਜ਼ਿੰਦਗੀ ਦੀਆਂ ਖੇਡਾਂ ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬਹੁਤ ਦਿਨਾਂ ਦੇ ਲਾਂਭੇ ਮਿਲ ਰਹੇ ਸੀ ਵੀ ਬਾਈ ਵੀਡੀਓ ਵਧੀਆ ਜੀ ਨਹੀਂ ਪਾ ਰਿਹਾ ਹੈਗਾ, ਵੀਡੀਓ ਕਿੱਥੇ ਹੈ, ਤਾਂ ਡੇਲੀ ਵੀਡੀਓ ਅਪਡੇਟ ਨਹੀਂ ਹੋ ਰਹੀ ਉਹਦੇ ਕਰਕੇ, ਤੇ ਅੱਜ ਤੁਹਾਡੇ ਨਾਲ ਤੁਹਾਡਾ ਲਾਂਭਾ ਉਤਾਰਨ ਵਾਸਤੇ ਜੁੜੇ ਹਾਂਗੇ। ਤੇ ਬਾਕੀ ਬਾਈ, ਜਿਨ੍ਹਾਂ ਨੇ ਹਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ। ਆਪਾਂ ਅੱਜ ਟਰੈਕਟਰ ਮੰਡੀ ਪਟਿਆਲੇ ਅਪਡੇਟ ਲੈ ਕੇ ਆਏ ਵੀ ਉਰੇ ਮਾਰਕੀਟ ਦੇ ਵਿੱਚ ਟਰੈਕਟਰ ਮੋਡੀਫਿਕੇਸ਼ਨ ਨੂੰ ਲੈ ਕੇ ਜਾਂ ਤੁਹਾਡੀ ਗੱਡੀ ਮੋਡੀਫਿਕੇਸ਼ਨ ਨੂੰ ਲੈ ਕੇ ਮੋਟਰਸਾਈਕਲਾਂ ਦੇ ਲਈ ਕੀ ਸਪੈਸ਼ਲ ਚੀਜ਼ਾਂ ਉਰੇ ਆਈਆਂ ਨੇ, ਅਤੇ ਅੱਜ ਕੱਲ੍ਹ ਦੇ ਮੇਨ ਜੇ ਰੇਟ ਕੀ ਚੱਲ ਰਹੇ ਨੇ, ਅਤੇ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਅਤੇ ਆਪਣੀ ਉਰੇ ਫੇਵਰੇਟ ਸਾਰਿਆਂ ਦੀ ਤੁਹਾਡਿਆਂ ਦੀ ਸਾਰਿਆਂ ਦੀ ਦੁਕਾਨ ਹੈਗੀ ਹੈ ਜੀ ਐੱਸ ਟਰੈਕਟਰਸ, 182 ਨੰਬਰ ਸ਼ੋਪ ਹੈ ਜਿਹੜੀ, ਅਤੇ ਆ ਪਿੱਛੇ ਭਰਾ ਦੇਖ ਹੀ ਰਹੇ ਹੋ ਤੁਸੀਂ। ਅਤੇ ਉਰੇ ਤਾਂ ਮੈਂ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਦਿਖਾਉਣਾ ਹੈਗਾ, ਕਿਹੜੀ ਕਿਹੜੀ ਲਾਈਟਾਂ ਨਵੀਆਂ ਆਈਆਂ ਨੇ। ਇੱਕ ਹੋਰਨ ਬੜਾ ਸੋਹਣਾ ਨਵਾਂ ਆਇਆ ਹੈਗਾ, ਟ੍ਰੇਨ ਵਾਲਾ ਹੋਰਨ, ਜਿਹੜਾ ਆਪਾਂ ਪਹਿਲਾਂ ਸਿੰਗਲ ਪਾਈਪ 'ਚ ਆਉਂਦਾ ਸੀ ਉਹ 3 ਪਾਈਪਾਂ 'ਚ ਆ ਗਿਆ। ਅਤੇ ਬਾਕੀ ਹੋਰ ਲਾਈਟਸ ਜਿਹੜੀਆਂ ਨਵੀਆਂ ਆਈਆਂ ਨੇ ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ, ਨਾਲ ਬਣੇ ਰਹੋ। ਟਰੈਕਟਰ ਮੰਡੀ ਦੇ ਵਿੱਚ ਇਹ ਦੁਕਾਨ ਹੈਗੀ, ਤੁਹਾਨੂੰ ਮੈਂ ਦੁਕਾਨ 182 ਨੰਬਰ ਆਹ ਵਾਲੀ ਦੁਕਾਨ ਹੈ, ਛੱਡ ਪਿਆ ਹੋਇਆ ਮੂਹਰੇ 182 ਨੰਬਰ ਜੀ ਐੱਸ ਟਰੈਕਟਰ। ਅਤੇ ਇਹ ਸ਼ੋਪ ਹੈ ਮੇਨ, ਤੁਹਾਨੂੰ ਮੈਂ ਅਤੇ ਅੰਦਰ ਜਾ ਕੇ ਸਾਰਾ ਕੁਝ ਜਿਹੜਾ ਵੀ ਸਮਾਨ ਪਿਆ ਹੈਗਾ ਦਿਖ ਰਿਹਾ ਹੈਗਾ, ਅਤੇ ਉਹ ਸਾਰਾ ਕੁਝ ਤੁਹਾਨੂੰ ਦਿਖਾਉਣੀ ਹੈਗੀ, ਦੱਸਦੇ ਹਾਂ ਉਹਦੇ ਰੇਟ ਰੂਟ ਬਾਰੇ ਪਤਾ ਕਰਦੇ ਹਾਂ ਆਪਾਂ ਸਾਰਾ ਕੁਝ। ਇਹਨਾਂ ਦੇ ਨਾ ਉਰੇ ਆਹ ਮਗਰਾਟਾਂ ਦੀ ਸੇਲ ਲੱਗੀ ਹੈਗੀ, ਜਿਹੜੇ ਮਗਰਾਟ ਉਰੇ ਜ਼ਿਆਦਾਤਰ ਸਵਰਾਜ ਦੇ ਪਏ ਨੇਗੇ, ਅਤੇ ਕਾਫੀ ਟਾਈਮ ਦੇ ਪਏ ਨੇਗੇ, ਅਤੇ ਇਹ ਚਾਹੁੰਦੇ ਨੇ ਵੀ ਇਹਨਾਂ ਨੂੰ ਕੱਢ ਦਈਏ, ਹੈਗੇ ਨਵੇਂ ਨੇਗੇ, ਅਤੇ ਆਹ ਮਗਰਾਟ ਇੱਧਰ ਵੀ ਪਏ ਨੇਗੇ, ਅਤੇ ਸਵਰਾਜ ਦੇ ਨੇਗੇ, ਅਤੇ ਇਹ 14 ਦੇ ਟਾਇਰਾਂ ਵਾਲੇ ਵੀ ਨੇ, 13 ਦੇ ਟਾਇਰਾਂ ਵਾਲੇ ਵੀ ਨੇ, 13 ਦੇ ਟਾਇਰਾਂ ਦੇ ਦੋਨੋਂ ਪਏ ਆ। ਇਹ ਮਗਰਾਟ ਕੱਢਣ ਨੂੰ ਹੀ ਪਏ, ਲਾ ਲਓ ਵੀ ਅੱਕੇ ਪਏ ਨੇ, ਤੁਸੀਂ ਇਹਨਾਂ ਨਾਲ ਰੇਟ ਰੂਟ ਬਣਾਓਗੇ ਨਾ, ਨਵੇਂ ਆ ਮਗਰਾਟ, ਪੁਰਾਣੇ ਨਹੀਂ ਹੈਗੇ, ਨਹੀਂ ਤੁਸੀਂ ਇਹਨਾਂ ਨਾਲ ਰੇਟ ਰੂਟ ਬਣਾਓਗੇ ਨਾ, ਚੱਕਾ ਚੱਕਾ ਦੇਣਗੇ ਨਾਲ ਦੀ ਨਾਲ, ਜੇ ਇਸ ਨੂੰ ਲੋੜ ਹੈਗੀ ਤਾਂ ਲਾ ਲਿਓ। ਵੈਸੇ ਰੇਟ ਤੁਸੀਂ ਕੀ ਚਾਹੁੰਦੇ ਹੋ ਵੀ ਕਿੰਨੇ ਦੇ ਇਹ ਵੇਚਣੇ ਨੇ ਤੁਹਾਨੂੰ? ਇਹ 13 ਦੇ ਟਾਇਰਾਂ ਦਾ 5000 ਦਾ ਸੈੱਟ, ਠੀਕ ਹੈ, ਤੇ ਆਹ 14 ਦੇ ਟਾਇਰਾਂ ਦੇ ਪਏ ਆ, 6000 ਦਾ ਸੈੱਟ ਕੱਢਦਾਂਗੇ। ਠੀਕ ਹੈ, 13 ਦੇ ਟਾਇਰਾਂ ਦਾ 5000 ਦਾ, 14 ਦੇ 6000 ਰੁਪਏ ਦਾ, ਤੇ ਬਾਕੀ ਮਾਨ ਤਾਨ ਕਰ ਦੇਣਗੇ। ਪੈਸੇ ਕੈਸ਼ ਕਰਨ ਵਾਲਾ ਕੰਮ ਹੈ, ਬੰਦ ਹੀ ਕਰਤਾ ਇਹ, ਬਾਕੀ ਫਿਰ ਮਾਨ ਤਾਨ ਕਰ ਦਿਓ ਬਾਕੀ ਜੇ ਕੋਈ ਆਉਣਗੇ। ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਹੁਣ ਦੁਕਾਨ ਦੇ ਅੰਦਰ ਵੜ ਰਹੇ ਹਾਂਗੇ। ਦੁਕਾਨ ਦੇ ਅੰਦਰ ਬਾਈ ਪਹਿਲਾਂ ਟੂਲ ਬਾਕਸ ਪਏ ਨੇਗੇ, ਇਹ ਕੀ ਰੇਟ ਹੈ? 350 ਰੁਪਏ ਦਾ ਜੀ, 350 ਰੁਪਏ ਦਾ। ਠੀਕ ਹੈ, ਤੇ ਆ ਉੱਪਰਲਾ ਚਾਰਜਰ, ਇਹ ਮੋਬਾਈਲ ਚਾਰਜਰ ਹੈਗਾ ਜੀ, ਸਭ ਤੋਂ ਛੋਟਾ ਸਾਈਜ਼ 350 ਰੁਪਏ ਦਾ, 350 ਆਪਣੇ ਕੋਲ 4 ਦਿਨਾਂ ਦਾ ਸਾਈਜ਼ ਪਿਆ। ਠੀਕ ਹੈ, ਇਸ ਚੀਜ਼ ਤੋਂ ਉੱਤੇ ਮੀਡੀਅਮ, ਉਸ ਤੋਂ ਉੱਪਰ ਵੱਡਾ ਸਾਈਜ਼, ਇੱਕ ਨਵਾਂ ਆਇਆ ਜੀ ਸਪੈਸ਼ਲ ਪੈਕ ਵਾਲਾ, ਆ ਜੀ ਆ ਜੀ। ਇਹ 3 ਸਾਈਜ਼ ਆ ਗਏ ਚਾਰਜਰਾਂ ਦੇ, ਇੱਕ ਹੋਰ ਸਾਈਜ਼ ਹੈ ਇਸ ਤੋਂ। ਆ ਆ ਸਭ ਤੋਂ ਛੋਟਾ ਇਹ ਕਿੰਨੇ ਦਾ ਹੈ? 350 ਦਾ ਹੈ, ਇਹ 400 ਦਾ ਹੈ, ਇਹ 450 ਦਾ ਹੈ, ਇਹ 450 ਰੁਪਏ ਦਾ। 3 ਸਾਈਜ਼, ਜਿਹਦੇ ਕੋਲ ਵੱਡਾ ਫੋਨ ਹੈ ਛੋਟਾ ਫੋਨ ਹੈ ਸਾਰਿਆਂ ਲਈ, ਸਾਰਿਆਂ ਲਈ ਅਲੱਗ ਅਲੱਗ। ਠੀਕ ਹੈ, ਉਹ ਵੀ ਹੈਗਾ, ਉਹ 670 ਰੁਪਏ ਦਾ, ਉਹ ਇਸ ਤੋਂ ਵੀ ਵੱਡਾ, ਉਹ ਮਤਲਬ ਨਵੀਂ ਚੀਜ਼। ਚਲੋ ਉਹ ਵੀ ਦਿਖਾਉਣੇ ਗਿਆ ਵੀਡੀਓ ਦੇ ਵਿੱਚ ਅੱਗੇ, ਉਹ ਵੀ ਦਿਖਾਵਾਂਗੇ। ਤੇ ਆਹ ਵਾਲਾ 350 ਰੁਪਏ ਦਾ ਟੂਲ ਬਾਕਸ ਹੈ ਜੀ, ਜਿਹੜਾ ਤੁਸੀਂ ਦੱਸਿਆ ਹੈਗਾ, ਲੋਹੇ ਦਾ ਜੀ। ਠੀਕ ਹੈ, ਤੇ ਆਹ ਪਲਾਸਟਿਕ ਵਾਲਾ ਕਿੰਨੇ ਦਾ ਹੈਗਾ? ਇਹ ਹੈਗਾ ਜੀ, ਇਹ ਸਵਰਾਜ ਟਰੈਕਟਰ ਦਾ ਹੈ, 230 ਰੁਪਏ ਦਾ। ਇਹ 230 ਰੁਪਏ ਦਾ, ਤੇ ਨੀਚੇ ਵਾਲਾ ਫੋਰਡ ਵਾਲਾ, ਇਹ ਫੋਰਡ ਵਾਲਾ 250 ਰੁਪਏ ਦਾ, 250 ਰੁਪਏ ਦਾ। ਤੇ ਆ ਜਿਹੜਾ 911 ਦਾ ਪਿਆ ਹੈਗਾ ਸਾਈਡ ਤੇ, ਜਿਹੜੇ ਮਰਜ਼ੀ ਟਰੈਕਟਰ ਦੀ 85 ਰੁਪਏ ਕਿਲੋ, 120 ਰੁਪਏ ਰੇਟ ਚੱਲਦਾ ਅੰਕਲ ਜੀ। ਠੀਕ ਹੈ ਜੀ। ਤੇ ਆ ਆਪਣੇ ਬੈਟਰੀ ਬਾਕਸ ਆ ਗਏ ਇਹਦੇ, 1100 ਰੁਪਏ ਦਾ ਕੰਪਲੀਟ, ਨੀਚੇ ਕੰਪਲੀਟ। ਠੀਕ ਹੈ, 1100 ਰੁਪਏ ਦਾ ਤੁਹਾਨੂੰ ਇਹ ਬੈਟਰੀ ਬਾਕਸ ਮਿਲ ਜੂਗਾ। ਠੀਕ ਹੈ ਜੀ, ਬਾਕੀ 550 ਰੁਪਏ ਦੀ ਫੋਰਡ ਦੀ ਜਾਲੀ ਹੈ ਜੀ, 550 ਰੁਪਏ ਦੀ।
ਇਸ ਤੋਂ ਬਾਅਦ ਟਿਊਬ ਆਈ ਆ ਨਵੀਂ ਅੱਛਾ ਜੀ
एक्चुअल 2000 रुपए दी आपा 900 रुपए दी दे रहे जी। लाइट देखो अंदर, लाइट बहुत सोहनी है। ओ देखो जी काफी तेज है। हां ए टू ए फैन लगया होया है इसके पक्का पीछे। इनु की कहने है, इदा नाम की है? लेंस वाली है, लेंस वाली लाइट है। ये लेंस है इदे ते जी। आ वाइट है, आ पीछे फैन लगया होया है। हां जी ए सेक भी बहुत मारदी है। हां जी ए ठंडा रखना है, पक्का लगया। बहुत तेज है, बस छड बहुत अच्छी लाइट है जी। 1500 रुपए। इंडिकेटर ट्रालियां पिछे ला सकते हैं, ट्राली के पिछे भी ला सकते हैं, ट्रैक्टर के पिछे भी ला सकते हैं, किसी भी चीज पिछे लाना चाहते हो। ऑटो रिक्शा कोई भरा अपना देखता है वीडियो ना, कोई मोटरसाइकिल दे पिछे भी ला सकते ने इंडिकेटर दी जगह ते। ए 40 रुपए पीस है। जेड़ा ए लाइट है की, आ वाइट वाली 20 रुपए पीस। हां आ देखो लाइट बहुत तेज है जी, समझ गए। ए भी 20 रुपए पीस है। 20 रुपए पीस, ठीक है। ओ 20 रुपए पीस, ठीक है जी।400 रुपए 500 रुपए
PCR ਵਾਲੀ ਲਾਈਟ ਹੈਗੀ ਇੱਕ ਪਾਸੇ ਵਾਈਟ ਹੈ ਇੱਕ ਪਾਸੇ ਰੈੱਡ ਹੈ ਨਹੀਂ ਰੈੱਡ ਬਲੂ ਸਾਈਡ ਆ ਤੇ ਓਕੇ ਵਿੱਚ ਵਾਈਟ ਹੈ ਇਹ 750 ਰੁਪਏ ਦਾ ਪੀਸ ਹੈ 750 ਰੁਪਏ ਹਾਂ ਇਹ ਨਵੀਂ ਆਈ ਹੈ ਜੀ ਲਾਈਟ ਇਹ 900 ਰੁਪਏ ਦਾ ਪੀਸ ਹੈ ਮਤਲਬ ਵਾਈਟ ਸਾਰੀ ਵਾਈਟ ਹੈ ਹੈਵੀ ਆ ਗਈ ਇਹ 900 ਰੁਪਏ ਦਾ ਪੀਸ ਆ ਗਿਆ ਇਹ ਹੈਗੀ ਹੈ ਜੀ ਮਤਲਬ ਇਸ ਦੇ ਵਿੱਚ ਥੋੜਾ ਛੋਟਾ ਜਿਹਾ ਹਲਕਾ ਇਹ ਛੋਟਾ ਮਾਡਲ ਆ ਕਹ ਲਓ ਪਿੱਛੋਂ ਹਲਕੀ ਹੋ ਗਈ ਥੋੜੀ ਜੀ ਇਹ 700 ਰੁਪਏ ਦਾ ਪੀਸ ਹੈ ਇਹ ਇਹ ਬਲਿੰਕਰ ਬਲਿੰਕ ਵਾਲੀ ਆਈ ਹੈ ਪੰਜ ਫੰਕਸ਼ਨ ਇਹਦੇ 'ਚ ਜੀ ਪੰਜ ਮਤਲਬ ਫੰਕਸ਼ਨ ਕਹਿ ਲਓ ਦੋ ਤਿੰਨ ਮੋਡ ਆ ਗਏ ਅਤੇ ਬਲਿੰਕਰ ਆ ਗਿਆ ਇਹ 1100 ਰੁਪਏ ਦਾ ਪੀਸ ਹੈ ਇੱਕ ਆਹ ਨਵਾਂ ਡਿਜ਼ਾਈਨ ਆਇਆ ਜੀ ਇਹ 750 ਰੁਪਏ ਦਾ ਪੀਸ ਹੈ ਇਹ ਤਾਂ ਆ ਗਈ ਹੈ 21 ਇੰਚੀ ਦੀ ਵਰਾਇਟੀ ਇਹ ਹੈਗੀ 31 ਇੰਚੀ ਇਹ 600 ਰੁਪਏ ਤੋਂ ਸ਼ੁਰੂ ਆਪਣੇ ਕੋਲ ਇਹ ਵੀ 31 ਇੰਚ 'ਚ ਵੀ 600 700 800 900 1000 11 12 18 ਮਤਲਬ 6 7 ਮਾਡਲ ਹੈਗੇ ਇਹਦੇ 'ਚ ਜੈਸੀ ਜਿਹਨੂੰ ਆ ਜੇ ਆਪਾਂ ਪਾਈਪ ਸਮੇਤ ਹੀ ਸੈੱਟ ਲੈਣਾ ਹੋਵੇ ਪੂਰਾ ਇਹ 1400 ਰੁਪਏ ਦਾ ਜੀ ਇਸ 'ਚ ਸਸਤਾ ਚਾਹੀਦਾ ਹੈ ਆ ਪਿਆ ਇਹ 800 ਰੁਪਏ ਦਾ ਕੰਪਲੀਟ ਸੈੱਟ ਹੈ ਕੰਪਲੀਟ 1400 ਵਿੱਚ ਹੀ ਪਾਈਪ ਵਿੱਚ ਇਹ ਹੈਵੀ ਆ ਜਾਏਗਾ ਜੀ ਇਹ ਹਲਕਾ ਆ ਜਾਏਗਾ ਓਕੇ ਜੈਸਾ ਮਰਜ਼ੀ ਹੋਵੇ ਤੇ ਬਾਕੀ ਸਟੀਅਰਿੰਗ ਵੀਲ ਸਭ ਕੁਝ ਮਿਲ ਜਾਣਾ ਤੁਹਾਨੂੰ ਉਰੋਂ ਅਸੈਸਰੀ ਵਾਲਾ ਸਮਾਨ ਡੈਕੋਰੇਸ਼ਨ ਵਾਲਾ ਜਿਹੜਾ ਤੁਸੀਂ ਆਪਾਂ ਕਹਿ ਲਈਏ ਆਪਾਂ ਸਜਾਉਣ ਵਾਸਤੇ ਆਪਣੀ ਚੀਜ਼ਾਂ ਨੂੰ ਅਤੇ ਆਹ ਲਾਈਟਾਂ ਦੇਖੋ ਕਿੰਨੀ ਉਰੇ ਵੀ ਕਾਫੀ ਵਰਾਇਟੀ ਪਈ ਹੈ ਜੇ ਉਰੋਂ ਕੁਝ ਪਸੰਦ ਆਉਂਦਾ ਤੁਹਾਨੂੰ ਅਤੇ ਬਾਕੀ ਬਾਈ ਪੈਰ ਵਾਲੀਆਂ ਰੇਸਾਂ ਹੋ ਗਈਆਂ ਜਾਲੀਆਂ ਹੋ ਗਈਆਂ ਹੁੱਕਾਂ ਹੋ ਗਈਆਂ ਆਹ ਤਾਂ ਤੁਹਾਨੂੰ ਕਹੀ ਹੈ ਵੀ 85 ਰੁਪਏ ਕਿਲੋ ਜਿਹੜਾ ਮਰਜ਼ੀ ਸਮਾਨ ਚੱਕ ਕੇ ਲੈ ਜਾਓ ਕਿ ਇਹਦਾ ਹੁੱਕਾਂ ਦਾ ਹੋ ਗਿਆ ਸਟੈਪਲਾਈਜ਼ਰ ਹੋ ਗਏ ਜਾਂ ਆਪਣੀਆਂ ਲਿੰਕਾਂ ਹੋ ਗਈਆਂ ਸਵਰਾਜ ਦੀਆਂ ਲਿੰਕਾਂ ਪਈਆਂ ਸਾਰੇ ਟਰੈਕਟਰਾਂ ਦੀਆਂ ਲਿੰਕਾਂ ਮਿਲ ਜਾਣੀਆਂ ਨੇਗੀਆਂ ਤੇ ਆ 600 ਰੁਪਏ ਦੇ ਆ ਸੈੱਟ ਮਿਲਦਾ ਹੈਗਾ ਆਪਾਂ ਨੂੰ ਇਹ ਕ੍ਰੋਮ ਹੈ ਠੀਕ ਹੈ ਇਹ ਕ੍ਰੋਮ ਹੈ ਲੋਹਾ ਕ੍ਰੋਮ ਹੈ ਹਾਂ ਲੋਹਾ ਕ੍ਰੋਮ ਇਹ ਲੋਹਾ ਕ੍ਰੋਮ ਹੈ ਜੀ ਸਟੀਲ ਨਹੀਂ ਹੈਗਾ ਤੇ 600 ਰੁਪਏ ਦਾ ਇਹ ਸੈੱਟ ਮਿਲਣਾ ਆਪਾਂ ਨੂੰ ਸੰਗਲ ਵਾਲਾ ਤੇ ਇਹਦੇ ਵਿੱਚ ਜੇ ਤੁਸੀਂ ਆਪਾਂ ਸਿੰਪਲ 100 ਰੁਪਏ ਦਾ ਵੀ ਮਿਲ ਜਾਂਦਾ ਹੈਗਾ ਉਹ ਪਲਾਸਟਿਕ ਵਾਲਾ ਫੜ ਕੇ ਚੜਨ ਵਾਲਾ ਜਿਹੜਾ ਓਰੀਜਨਲ ਹੁੰਦਾ ਹੁਣੇ ਹੈਂਡਲ 35 ਰੁਪਏ ਪੀਸ ਤੁਸੀਂ ਪੀਸ ਪਕੜੋ ਇਹ ਛਤਰੀ ਤੇ ਫੜ ਕੇ ਆਪਣੇ ਬੈਠਣ ਨੂੰ ਘੁੰਮ ਲਓ ਕੋਈ ਨਹੀਂ ਦੇਗਾ 35 ਰੁਪਏ ਪੀਸ ਹੈਗਾ ਪੂਰਾ ਹੈਵੀ ਆ ਸਹੀ ਹੈ ਹਾਂ ਦੇਖ ਲਈ ਮੈਂ ਹੋਰ ਪਹਿਲਾਂ ਵਾਲੇ ਵੀ ਦੂਸਰੇ ਵੀ ਹੋਰ ਪਏ ਨੇ 650 ਰੁਪਏ ਇਹ 650 ਰੁਪਏ ਦਾ ਸੈੱਟ ਹੈ ਜੀ 650 ਤੇ ਬਾਕੀ ਇਹਨਾਂ ਦਾ ਸਟੀਅਰਿੰਗ ਦੀਆਂ ਨੋਬਾਂ ਇਹ ਸਟੀਅਰਿੰਗ ਦੀ ਨੋਬ ਉਹ ਵੀ 100 ਰੁਪਏ ਦੀ 100 ਰੁਪਏ ਦੀ ਕਾਫੀ ਕੁਝ ਪਿਆ ਯਾਰ ਮੈਂ ਦਿਖਾਉਣ ਲੱਗ ਗਿਆ ਤੁਸੀਂ ਲਾਈਟਾਂ ਦੇਖੋ ਤੁਸੀਂ ਕਿੰਨੀਆਂ ਪਈਆਂ ਨੇ ਉਰੇ ਤੇ ਸੰਗਲ ਪਏ ਨੇਗੇ ਆ ਕਿਹੜੇ ਦਾ ਪਿਆ ਸੰਗਲ ਇਹ ਆਪਣਾ ਨਿਊ ਹੋਲੈਂਡ ਹੋ ਗਿਆ ਸਵਰਾਜ ਫੋਰਡ ਹੋ ਗਿਆ ਸਾਰਿਆਂ ਦੇ ਤਕਰੀਬਨ ਤੇ ਬਾਕੀ ਆ ਦੇਖ ਲਓ ਪਾਈਪ ਇਹ ਹੋਰਨ ਪਏ ਆ ਇਹ ਮਗਰਾੜ ਪਾਈਪ ਨੇ ਜਿਹੜੇ ਇਹ ਹੋਰਨ ਪਏ ਆ ਆਪਣੇ ਇਹ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਇਹਨਾਂ ਚੋਂ ਜਿੰਨੇ ਵੀ ਪਏ ਆ 500 ਰੁਪਏ ਸੈੱਟ 500 ਰੁਪਏ ਸੈੱਟ ਹੈਗਾ ਹੋਰ ਡਬਲ ਡਬਲ ਦੋ ਹੋਰਨ 500 ਰੁਪਏ ਸੈੱਟ ਤੇ ਬਾਕੀ ਆ ਤੁਹਾਡੇ ਸਾਹਮਣੇ ਦੇ ਹੋਰ ਵੀ ਨਿਗਾਹ ਮਰਵਾਉਣਾ ਸਟੀਅਰਿੰਗ ਵੀਲ ਪਏ ਨੇ ਮਗਰਾੜ ਪਾਈਪ ਪਏ ਨੇਗੇ ਫੋਰਡ ਦੀਆਂ ਜਾਲੀਆਂ ਪਈਆਂ ਨੇਗੀਆਂ ਬਾਕੀ ਜਿਹੜੇ ਆਪਣੇ ਆ ਕਿਹੜੇ ਟਰੈਕਟਰ ਤੇ ਲੱਗਦਾ ਇਹ ਗਾਰਡ ਲਾਈਟ ਤੇ ਆਪਣਾ ਕਾਮਨ ਕਿਸੇ ਵੀ ਟਰੈਕਟਰ ਤੇ ਲਗਾ ਸਕਦੇ ਹੋ ਸੋਨਾਲੀਕਾ ਸਕੰਦਰ ਐਲਈਡੀ ਦਾ ਇੰਡੀਕੇਟਰ ਦਾ ਸਾਰਿਆਂ ਦਾ ਮਿਲ ਜਾਏਗਾ ਇਹ ਕਾਫੀ ਕੁਝ ਹੈ ਮੈਂ ਹੁਣ ਦੇਖ ਰਿਹਾ ਹੁਣ ਇਹਨਾਂ ਦਾ ਆ ਪੋਟਾ ਪਾਈਪ ਲੱਗ ਰਿਹਾ ਪਹਿਲਾਂ ਨਾਲੋਂ ਇਹਦਾ ਕੀ ਰੇਟ ਹੈਗਾ ਇਹ 800 ਰੁਪਏ ਸੈੱਟ ਹੈ ਜੀ ਇਹ 800 ਰੁਪਏ ਸੈੱਟ ਹੈ ਪਤਲੇ 550 ਰੁਪਏ ਦੇ ਪਤਲੇ 550 ਦੇ ਤੇ 800 ਰੁਪਏ ਹਰੇ ਹਰ ਇੱਕ ਟਰੈਕਟਰ ਦੇ ਮਿਲ ਜਾਣਗੇ ਇਹ ਸਟੀਅਰਿੰਗ ਵੀਲ ਦੀ ਵੈਰਾਈਟੀ ਮਿਲ ਜਾਏਗੀ ਤੁਹਾਨੂੰ ਹੁਣ ਆ ਦੇਖੋ ਆ ਸੋਨਾਲੀਕਾ ਦਾ ਸਟੀਅਰਿੰਗ ਹੈਗਾ ਇਹ 600 ਰੁਪਏ ਦਾ ਸਹੀ ਹੈ ਆ ਹੁਣੇ ਇਹ ਹੈਗਾ ਆਪਣਾ ਫਾਰਮ ਟਰੈਕ ਦਾ ਨਵੇਂ ਮਾਡਲ ਦਾ ਜਿਹੜਾ ਆਪਾਂ ਕਹਿੰਦੇ ਆ ਈ ਟਾਈਪ ਜਿਹੜਾ ਈ ਲਿਖਿਆ ਹੁੰਦਾ ਇਹ 700 ਰੁਪਏ ਦਾ ਹੈਗਾ ਠੀਕ ਹੈ ਜਿਹਦੇ 'ਚ ਦੂਜਾ ਮਾਡਲ ਚਾਹੀਦਾ ਇਹ ਫਾਰਮ ਟਰੈਕ ਦਾ ਹੋਰ ਦੂਜਾ ਮਾਡਲ ਹੈ 500 ਰੁਪਏ ਦਾ ਠੀਕ ਹੈ ਕਾਫੀ ਵੈਰਾਈਟੀ ਮਿਲ ਜੂਗੀ ਹਾਂ ਆਹ ਵਾਲੇ ਸਟੀਅਰਿੰਗ ਮੰਗਾਇਆ ਇਹਦਾ ਜਗਾੜ ਹੈਗਾ ਜਿਹੜਾ ਇੰਜਨ ਨਾਲ ਫਿੱਟ ਹੋਣਾ ਹੈ ਨਹੀਂ ਉਹ ਵੀ ਮੰਗਾਓ ਜੀ ਫਿਰ ਆ ਦੇਖੋ ਉਹ ਬਣਵਾਓ ਪਹਿਲਾਂ ਇਹਦਾ ਫਿਰ ਫਾਇਦਾ ਹੈ ਨਾ ਇਹ ਸਟੀਅਰਿੰਗ ਦਾ ਜੇ ਆਪਣਾ ਉਹ ਸਿਸਟਮ ਬਣੂਗਾ ਇਹ 1000 ਰੁਪਏ ਦਾ ਇਹ 1000 ਰੁਪਏ ਦਾ ਇਹ ਸੋਹਣਾ ਹੈ ਇਹਦੇ ਵਿੱਚ ਅਲੱਗ ਅਲੱਗ ਕਾਫੀ ਕਲਰ ਹੁੰਦੇ ਆ ਕਲਰ ਆਉਂਦੇ ਕਾਫੀ ਕਲਰ ਹੁੰਦੇ ਕਾਫੀ ਕਲਰ ਦੂਜਾ ਰੈੱਡ ਕਲਰ ਵੀ ਹੈਗਾ ਯੈਲੋ ਤੇ ਕਿਵੇਂ ਲੱਗ ਰਿਹਾ ਦੋਸਤੋ ਜਰੂਰ ਦੱਸਿਓ ਜੇ ਤੁਹਾਨੂੰ ਇਹ ਪਹਿਲੇ ਹੁਣ ਦੇ ਨਵੇਂ ਰੇਟ ਜਾਣ ਕੇ ਤੇ ਬਾਕੀ ਆਪਣੇ ਸੁਝਾਅ ਜਰੂਰ ਦਿਓ ਕਮੈਂਟ ਜਰੂਰ ਕਰਿਓ ਇਹ ਹਾਂ ਹੈ ਨਾ ਦਾ ਸੈੱਟ ਠੀਕ ਹੈ ਪਾਪਾਂ ਵਾਲਾ ਹੋਰ 250 ਰੁਪਏ ਸੈੱਟ ਤੇ ਆਪਣੇ ਸੁਝਾਅ ਜ਼ਰੂਰ ਦਿਓ ਬਾਕੀ ਤੁਹਾਨੂੰ ਮੇਨ ਮੇਨ ਚੀਜ਼ਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜੋ ਉਰੇ ਅੱਜ ਦੇ ਰੇਟ ਜੋ ਚੱਲ ਰਹੇ ਨੇਗੇ ਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋਗੇ ਕੁਛ ਵੀ ਤਾਂ ਉਰੇ ਜੀ ਐਸ ਟਰੈਕਟਰ ਤੁਸੀਂ ਆ ਸਕਦੇ ਹੋਗੇ ਜੀ ਐਸ 182 ਤੁਸੀਂ ਅੰਕਲ ਜੀ ਵੀਡੀਓ ਦੇਖਦੇ ਹੋ ਮੇਰੀ ਹਾਂਜੀ ਹਾਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹਾਂਜੀ ਸਾਰਿਆਂ ਨੂੰ ਕਹਿ ਦਿਓ ਜੀ ਓਕੇ ਜੀ ਓਕੇ ਹੋਰ ਜਿਹੜਾ ਵੀ ਦੁਕਾਨ ਤੇ ਆਵੇ ਉਹਨੂੰ ਉਹ ਤੋਂ ਕਰਾ ਦਿਆ ਕਰੋ ਵੀ ਸਰ ਪਹਿਲਾਂ ਸਬਸਕ੍ਰਾਈਬ ਕਰੋ ਚੈਨਲ ਚਲੋ ਤੇ ਹਾਂਜੀ ਵੀਰੇ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਚੱਲ ਰਿਹਾ ਤੇ ਬਾਕੀ ਥੋੜ੍ਹੇ ਦਿਨਾਂ ਤੱਕ ਫਰੀ ਹੋ ਜਾਵਾਂਗੇ ਉਸ ਤੋਂ ਬਾਅਦ ਸਾਰੇ ਜਿਵੇਂ ਪਹਿਲਾਂ ਕੰਟੀਨਿਊ ਕੰਮ ਚੱਲਦੇ ਸੀਗੇ ਤੇ ਉਵੇਂ ਹੀ ਕੱਲ੍ਹ ਕੰਮ ਤਾਂ ਹੁਣ ਵੀ ਕੰਟੀਨਿਊ ਚੱਲ ਰਹੇ ਨੇਗੇ ਵੀ ਦਿਖਾ ਨਹੀਂ ਪਾ ਰਹੇ ਤੁਹਾਨੂੰ ਅਤੇ ਉਸ ਤੋਂ ਬਾਅਦ ਬਾਈ ਫਰੀ ਹੋ ਜਾਵੇ ਥੋੜ੍ਹਾ ਜਿਹਾ ਅਤੇ ਉਸ ਤੋਂ ਬਾਅਦ ਸਾਰੇ ਕੰਮ ਕੰਟੀਨਿਊ ਐਂ ਦਿਖਾਉਣੇ ਤੁਹਾਨੂੰ
ਤੇ ਬਾਕੀ ਬਾਈ ਇਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ, ਮਿਲਦੇ ਅਗਲੀ ਵੀਡੀਓ ਦੇ ਵਿੱਚ, ਦਿਲੋਂ ਧੰਨਵਾਦ ਤੁਹਾਡਾ।